नमस्कार, दूरदर्शन देख रहे सारे दर्शकों का असी प्रोग्राम कानूनी नुक्ते विच निघा स्वागत करते हैं। साड़ी अज की गलबात का मुद्दा रहेगा विदेशों नूं जाण वास्ते सही राह। तुसीं स्टूडियो विच साडे नाल जुड़ सकते हो तो साडे माहिर मेहमान तो अपने सवालों के जवाब ले सकते हो। स्टूडियो में जुड़न वास्ते साडे संपर्क नंबर ने 0181 281 42 64 ते 0181 281 42 64। किसी भी देश का भविख उस देश की युवा पीढ़ी तय करती है। एक युवा ही है जो ना सिर्फ देश के अज नूं सवारता है बल्कि आने वाले कल नूं भी तय करता है। बड़े ही अफसोस नाल कहना पै रहा है कि साडे देश के युवा इस देश विच रहन नालों ज़्यादा बाहर जाण नूं तवज्जो देना ज़्यादा पसंद करता है। बाहर जाण दा कारण कोई भी होवे, लेकिन कई बारी बाहर जाण दा चाह इन्ना ज़्यादा हो जाता है कि असी गलत लोगों की राह पै जाते हैं। फिर ना सिर्फ बाहर जाण दा सपना टुटता है कि कई बारी पैसे के नुकसान के नाल नाल जेल तक जाना पै जाता है। विदेश जाने नाल जुड़ी इहो जिही समस्या उत्ते गलबात करन वास्ते स्टूडियो विच अज साडे नाल राबता कायम किया है श्री JP सिंह जी ने, जो कि इमीग्रेशन कंसल्टेंट ते पिछले 12 सालों तो विदेश जाने वाली समस्यावां दे नाल अपने सही हल भी दे रहे हैं। स्वागत सिंह साहब। सत श्री अकाल जी, तमाम इस शो देख रहे तमाम दर्शकों नूं मेरे वल्लों सत श्री अकाल और थैंक यू जी। सिंह साहब, सब तो पहला सवाल जिहड़ा मैं तुहाडे तों पुछना चाहना कि आखिर की कारण है कि जिहड़ा अज दा युवा है वह विदेशों वाल रुक कर रहा है। सो बड़ी गंभीर ये मुद्दा हैगा। जे प्रॉपर मैं पंजाब एरिए दी गल करां ते पंजाब दा नौजवान प्लस टू करदिया ही मन दे विच सुपना विदेश दा सजा के बह जांदा है। ते प्लस टू तो बाद जिथे पुराने समय की गल करिए, अज तो 5-10 साल पिछे चल जाइए तो लोग इंजीनियरिंग कॉलेज दे विच एडमिशन लेंदे सी। सो अज पंजाब दे विच जिहड़े इंजीनियरिंग कॉलेज है ये खाली होण दे कगार दे विच आ। बच्चे प्लस टू करदे आ ही अपना जिहड़ा मन बना बैठदे कि मैं कैनेडा जाना, मैं आस्ट्रेलिया जाना। सो अज ज़्यादा रश जिहड़ा आयल्स सेंटरां दे विच लगा है, आयल्स करन तो बाद पंजाब दा जिहड़ा नौजवान है वह विदेशों वाले रुख कर रहा। सो अज बच्चे कैनेडा, आस्ट्रेलिया, UK होरना कंट्रियां दे विच सैटल होण दे उत्ते फोकस कर रहे। पढ़ाई दे दरम्यान ही उन्होंने डिसीजन ले लिया हुंदा कि असी इंडिया नहीं रहना। सो बहुत गंभीर मुद्दा हैगा। सो इहदा मेन जिहड़ा कारण आ, अज चाहे बच्चा इत्थे चंगी एजुकेशन भी लै लैंदा, सो जॉब दी जिहड़ी बहुत वड्डी दिक्कत आ। अज एक BTech पास बच्चे नूं या MTech पास बच्चे नूं सैलरी जिहड़ी हैगी आ उह 10,000 तों लै के 15-20,000 तक ही सिमट के रह जांदी हैगी आ। सो गवर्नमेंट जॉब्स जिहड़ियां ने उह बहुत घट आ। प्राइवेट सैक्टरां दे विच जॉब ली कंपीटीशन ज़्यादा है। सो जेकर IT सैक्टर की गल करां तो पंजाब दे विच IT कंपनियां जिहड़ियां बहुत घट ने। सो BTech करन तों बाद जिहड़ा हैगा वो बहुत सारे स्टूडेंटां नूं नोएडा, हैदराबाद, गुड़गांव वाले एरिए दे विच जाना पैंदा है। सो पंजाब दे कई मापे जिहड़े आ लड़कियां नूं अलाउ नहीं करदे आउटसाइड पंजाब तों जाना। सो जिहड़े बच्चे जांदे भी आ, जिहड़े आपां मुंडियां दी गल कर लईए जिहड़े उत्थे जांदे भी ने, सो जे उत्थे सैलरी भी चंगी मिलदी है ते उन्ने उन्हां दे एक्सपेंस भी खड़े ने। सो अज गुड़गांव वर्गे एरिए दे विच जे कोई एक घर किराए ते लैणा ते 20-25,000 तों घर ਉਹਦਾ ਰੈਂਟ ਨਹੀਂ ਹੈਗਾ। ਸੋ ਉਹਦਾ ਫੂਡ ਦੇ ਐਕਸਪੈਂਸ ਆ, ਟਰੈਵਲ ਦੇ ਐਕਸਪੈਂਸ ਆ। ਤੋ ਕੁੱਲ ਮਿਲਾ ਕੇ ਬੱਚਿਆਂ ਦੇ ਪੱਲੇ ਕੁਛ ਨਹੀਂ ਪੈਂਦਾ। ਬੱਚੇ ਜਿਹੜੇ ਹੈਗੇ ਆ ਕਾਫੀ ਨਰਵਸ ਹੋ ਰਹੇ ਨੇ ਆਪਣੇ ਕੈਰੀਅਰ ਨੂੰ ਲੈ ਕੇ। ਸੋ ਇਸ ਲਈ ਜਿਹੜਾ ਹੈਗਾ ਵਾ ਵਿਦੇਸ਼ਾਂ ਵੱਲ ਜਿਹੜੇ ਆ ਨੌਜਵਾਨ ਰੁਕ ਕਰ ਰਹੇ ਨੇ। ਸੋ ਇਹਦੇ 'ਤੇ ਸਰਕਾਰ ਨੂੰ ਵੀ ਜਿਹੜਾ ਹੈਗਾ ਗੰਭੀਰਤਾ ਨਾਲ ਸੋਚਣ ਦੀ ਜ਼ਰੂਰਤ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਜਿਹੜਾ ਖਾਲੀ ਹੋ ਰਿਹਾ ਵਾ, ਸੋ ਇਹਦੇ 'ਤੇ ਕਿੱਦਾਂ ਜਿਹੜਾ ਇਹਦੇ 'ਚ ਚਿੰਤਨ ਕਰਨਾ ਚਾਹੀਦਾ। ਔਰ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਖਤਮ ਹੋ ਚੁੱਕੀ ਹੈਗੀ ਆ ਉਹਨੂੰ ਦੁਬਾਰਾ ਲੈ ਕੇ ਆਉਣਾ ਚਾਹੀਦਾ ਤਾਂ ਕਿ ਜੋਬਸ ਇੱਥੇ ਪ੍ਰੋਵਾਈਡ ਹੋ ਸਕਣ, ਇਹੋ ਜਿਹੇ ਰੋਜ਼ਗਾਰ ਦੇ ਸਾਧਨ ਇੱਥੇ ਦੇਣੇ ਚਾਹੀਦੇ ਨੇ ਤਾਂ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਅੱਜ ਵਿਦੇਸ਼ਾਂ ਵੱਲ ਨੂੰ ਰੁੱਖ ਕਰ ਰਹੀ ਹੈ ਜੀ, ਸੋ ਪੰਜਾਬ ਦੇ ਵਿੱਚ ਰਹਿ ਸਕੇ। ਸੋ ਬੜਾ ਚਿੰਤਾ ਦਾ ਮੁੱਦਾ ਹੈ ਕਿ ਅੱਜ ਪੰਜਾਬ ਦੇ ਵਿੱਚ ਹਰ ਸਾਲ ਆਇਲਸ ਦੇ ਜਿਹੜੇ ਇਗਜ਼ਾਮ ਹੁੰਦੇ ਨੇ 8 ਲੱਖ ਤੋਂ ਵੀ ਜ਼ਿਆਦਾ ਲੋਕ ਜਿਹੜੇ ਇੱਕ ਸਾਲ ਦੇ ਵਿੱਚ ਆਇਲਸ ਦਾ ਇਗਜ਼ਾਮ ਦੇ ਕੇ ਵਿਦੇਸ਼ਾਂ ਵੱਲ ਨੂੰ ਰੁੱਖ ਕਰ ਰਹੇ ਹੈਗੇ ਆ। ਸੋ ਕਿਤੇ ਨਾ ਕਿਤੇ ਕਈ ਜਿਹੜੇ ਬੱਚੇ ਨੇ ਜਦੋਂ ਸਹੀ ਕੰਸਲਟੈਂਟ ਤੋਂ ਸਲਾਹ ਲੈ ਕੇ ਵਿਦੇਸ਼ ਜਾਂਦੇ ਨੇ ਉਹਨਾਂ ਦਾ ਤਾਂ ਕੈਰੀਅਰ ਸਵਰ ਜਾਂਦਾ। ਸੋ ਕਈ ਜਿਹੜੇ ਗਲਤ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਨੇ, ਉਹਨਾਂ ਦੇ ਮਾਂ ਬਾਪ ਦੀ ਕੀਮਤੀ ਜਿਹੜੀ ਮਿਹਨਤ ਨਾਲ ਕਮਾਈ ਕੀਤੀ ਕਮਾਈ ਜਿਹੜੀ ਆ ਉਹ ਵੀ ਡੁੱਬ ਜਾਂਦੀ ਆ। ਬੱਚੇ ਦਾ ਵਿਦੇਸ਼ ਜਾਣ ਦਾ ਸੁਪਨਾ ਵੀ ਜਿਹੜਾ ਚੱਕਣਾ ਚੂਰ ਹੋ ਜਾਂਦਾ ਹੈ। ਸੋ
ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਸਰਕਾਰ ਨੇ ਤੇ ਵੈਸੇ ਇਹਦੇ ਤੇ ਕਾਫੀ ਸਖਤ ਕਾਨੂੰਨ ਵੀ ਬਣਾਏ ਨੇ, ਸੋ ਜਿਹੜੇ ਵੀ ਅੱਜ ਦੀ ਡੇਟ ਦੇ ਵਿੱਚ ਐਜੂਕੇਸ਼ਨ ਕੰਸਲਟੈਂਟ ਨੇ ਉਹਨਾਂ ਨੂੰ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰਨਾ ਕੰਪਲਸਰੀ ਹੈਗਾ। ਸੋ ਸਰਕਾਰ ਆਪਣੀ ਵੱਲੋਂ ਜਿਹੜੀ ਹੈਗੀ ਆ ਕਾਫੀ ਰੂਲ ਸਖਤ ਬਣਾ ਰਹੀ ਹੈਗੀ ਆ, ਬਟ ਕਿਤੇ ਨਾ ਕਿਤੇ ਜਿਹੜੇ ਚੱਲਦੇ ਫਿਰ ਲੂਪਹੋਲਸ ਜਿਹੜੇ ਹੈਗੇ ਆ ਉਹ ਐਗਜ਼ਿਸਟ ਹਲੇ ਵੀ ਕਰ ਹੀ ਰਹੇ ਹੈਗੇ। ਤੇ ਸਿੰਘ ਸਾਹਿਬ ਤੁਸੀਂ ਆਹ ਗੱਲ ਕਹੀ ਹੈਗੀ ਕਿ ਇੱਕ ਤਾਂ ਸੋਸ਼ਲ ਸਿਕਿਉਰਿਟੀ ਬਹੁਤ ਵੱਡਾ ਰੀਜ਼ਨ ਹੋ ਗਿਆ ਜਿਹਦੇ ਕਰਕੇ ਅੱਜ ਦਾ ਯੁਵਾ ਜਿਹੜਾ ਹੈਗਾ ਮੈਨੂੰ ਲੱਗਦਾ ਬਾਹਰ ਜ਼ਿਆਦਾ ਜਾ ਰਿਹਾ ਹੈਗਾ, ਦੂਜਾ ਕਿਸ ਤਰ੍ਹਾਂ ਜਿਹੜਾ ਅੱਜ ਦਾ ਯੁਵਾ ਹੈਗਾ ਉਹ ਠੱਗੀ ਦਾ ਸ਼ਿਕਾਰ ਹੋ ਰਿਹਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿਹੜੀਆਂ ਗੱਲਾਂ ਦਾ ਸਾਨੂੰ ਮੁੱਦੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਜਦੋਂ ਵੀ ਮੈਂ ਕਿਸੇ ਕੰਸਲਟੈਂਟ ਦੇ ਕੋਲ ਜਾ ਰਿਹਾ ਹੈਗਾ, ਤੇ ਮੈਂ ਕਿਹੜੀਆਂ ਗੱਲਾਂ ਦਾ ਖਾਸ ਖਿਆਲ ਰੱਖ ਕੇ ਇੱਕ ਧੋਖੇਬਾਜ਼ੀ ਤੋਂ ਜਾਂ ਕਿਸੇ ਵੀ ਇਸ ਤਰ੍ਹਾਂ ਦੀ ਜਾਲਸਾਜ਼ੀ ਤੋਂ ਬਚ ਸਕਦਾ ਹੈਗਾ। ਦੇਖੋ ਅੱਜ ਦੀ ਡੇਟ ਦੇ ਵਿੱਚ ਟੈਕਨੋਲੋਜੀ ਦਾ ਜ਼ਮਾਨਾ ਹੈ, ਅੱਜ ਹਰ ਇੱਕ ਬੰਦੇ ਦੇ ਪਾਕਿਟ ਦੇ ਵਿੱਚ ਇੰਟਰਨੈਟ ਹੈਗਾ, ਸੋ ਜਦੋਂ ਵੀ ਤੁਸੀਂ ਕਿਸੇ ਵੀ ਕੰਸਲਟੈਂਟ ਤੋਂ ਫਾਈਲ ਲਗਾ ਰਹੇ ਹੋ ਉਸ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਲਓ ਕਿ ਇਸ ਏਜੰਟ ਕੋਲ ਲਾਇਸੈਂਸ ਹੈਗਾ, ਸੋ ਉਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ, ਉਹਦੀ ਕੰਪਨੀ ਕਿੰਨੀ ਪੁਰਾਣੀ ਆ, ਕਿੰਨੇ ਲੋਕਾਂ ਦੇ ਉਹ ਵੀਜ਼ੇ ਲਗਵਾ ਚੁੱਕੀ ਆ, ਕੀ ਇਸ ਕੰਪਨੀ ਕੋਲ ਐਜੂਕੇਟਡ ਸਟਾਫ ਹੈਗਾ, ਕੀ ਤੁਹਾਡਾ ਜਿਹੜਾ ਕੈਰੀਅਰ ਜਿਹੜਾ ਤੁਸੀਂ ਆਪਣੇ ਮਤਲਬ ਭਵਿੱਖ ਜਿਹੜਾ ਬਣਾਉਣ ਜਾ ਰਹੇ ਹੋ ਉਹ ਇੱਕ ਫਾਈਲ ਤੁਸੀਂ ਇੱਕ ਐਜੂਕੇਸ਼ਨ ਜਿਹੜਾ ਨੌਲੇਜ ਰੱਖਦਾ ਹੈਗਾ ਕੰਸਲਟੈਂਟ ਉਹਦੇ ਹੱਥਾਂ ਦੇ ਵਿੱਚ ਦੇਣ ਜਾ ਰਹੇ ਹੋ। ਸੋ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਚੱਲਦੇ ਫਿਰਦੇ ਏਜੰਟ ਨੂੰ ਬਾਹਰ ਜਾਣ ਦੇ ਚੱਕਰ 'ਚ ਆਪਣੀ ਫਾਈਲ ਦੇ ਦਿੱਤੀ, ਉਹਨੂੰ ਪੈਸੇ ਦੇ ਦਿੱਤੇ। ਸੋ ਕਦੇ ਵੀ ਤੁਸੀਂ ਕੋਈ ਵੀ ਪੈਸਾ ਦੇ ਰਹੇ ਹੋ ਜੇ ਯੂਨੀਵਰਸਿਟੀ ਦੀ ਫੀਸ ਦੇ ਰਹੇ ਹੋ ਡਾਇਰੈਕਟ ਆਪਣੇ ਅਕਾਊਂਟ ਟੂ ਯੂਨੀਵਰਸਿਟੀ ਨੂੰ ਪੇ ਕਰੋ, ਠੀਕ ਹੈ। ਏਜੰਟ ਦੇ ਸਿਰਫ ਸਰਵਿਸ ਚਾਰਜ ਜਿਹੜੇ ਹੈਗੇ ਆ ਉਹਨੂੰ ਪੇ ਕਰੋ, ਸਿਰਫ ਉਹਦੀ ਜਿੰਨੀ ਵੀ ਜੈਨੂਅਨ ਫੀਸ ਆ। ਅੱਜ ਦੀ ਡੇਟ 'ਚ ਕੋਈ ਵੀ ਕੰਸਲਟੈਂਟ ਫਾਈਲ ਲਾਉਣ ਦੇ ਆਪਣੇ ਚਾਰਜਿਸ 10,000 ਤੋਂ ਲੈ ਕੇ 20,000 ਤੱਕ ਲੈਂਦਾ ਹੈਗਾ। ਸੋ ਜਦੋਂ ਵੀ ਤੁਸੀਂ ਕਿਸੇ ਏਜੰਟ ਨੂੰ 10-15 ਲੱਖ ਦਾ ਠੇਕਾ ਕਰਕੇ ਉਹਦੇ ਹੱਥ 'ਚ ਪੈਸੇ ਫੜਾ ਦਿੰਦੇ ਹੋ ਉਦੋਂ ਤੁਸੀਂ ਠੱਗੀ ਦਾ ਸ਼ਿਕਾਰ ਹੁੰਦੇ ਹੋ। ਸੋ ਜਦੋਂ ਵੀ ਤੁਸੀਂ ਵਿਦੇਸ਼ ਜਾਣਾ ਯੂਨੀਵਰਸਿਟੀ ਸਿਲੈਕਟ ਕਰੋ, ਏਜੰਟ ਦਾ ਪ੍ਰੋਫਾਈਲ ਚੈੱਕ ਕਰੋ। ਅੱਜ ਦੀ ਡੇਟ ਦੇ ਵਿੱਚ ਤਾਂ ਹਰ ਇੱਕ ਕੰਪਨੀ ਨੇ ਆਪਣੀ ਫੇਸਬੁੱਕ ਪੇਜ ਬਣਾਏ ਨੇ, ਯੂਟਿਊਬ ਚੈਨਲ ਕ੍ਰੀਏਟ ਕੀਤੇ ਨੇ, ਉਹਦੇ 'ਤੇ ਜਾ ਕੇ ਤੁਸੀਂ ਉਹਦੀਆਂ ਸਕਸੈਸ ਸਟੋਰੀਜ਼ ਦੇਖ ਸਕਦੇ ਹੋ। ਸੋ ਉਹਦੇ ਰਿਵਿਊਜ਼ ਪੜ੍ਹ ਸਕਦੇ ਹੋ ਕਿ ਜੇ ਉਹਦੇ ਰਿਵਿਊਜ਼ ਚੰਗੇ ਤਾਂ ਹੀ ਉਹਦੇ ਕੋਲ ਫਾਈਲ ਲਓ। ਬਾਕੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਕੋਲ ਜਾ ਕੇ ਵੀ ਤੁਸੀਂ ਪਤਾ ਕਰ ਸਕਦੇ ਹੋ ਕਿ ਮੈਂ ਇਸ ਏਜੰਟ ਤੋਂ ਫਾਈਲ ਲਗਾਉਣੀ ਹੈ, ਕੀ ਇਹਦੇ ਕੋਲ ਲਾਇਸੈਂਸ ਹੈਗਾ। ਸੋ ਜੇ ਤੁਹਾਨੂੰ ਸਰਕਾਰ ਇਸ ਚੀਜ਼ ਲਈ ਦੱਸਦੀ ਹੈ ਕਿ ਹਾਂ ਇਸ ਬੰਦੇ ਕੋਲ ਲਾਇਸੈਂਸ ਹੈਗਾ, ਤਾਂ ਜ਼ਰੂਰ ਉਹਦੇ ਕੋਲ ਫਾਈਲ ਲਓ ਜੀ, ਉਹਦਾ ਤਜਰਬਾ ਦੇਖੋ ਉਹਨੂੰ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ। ਸੋ ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ ਜੇ ਤੁਸੀਂ ਪੰਜਾਬ ਸਰਕਾਰ ਤੋਂ ਰਜਿਸਟਰਡ ਜਿਹੜਾ ਲਾਇਸੈਂਸ ਹੋਲਡਰ ਜਿਹੜਾ ਕੰਸਲਟੈਂਟ ਹੈ ਉਹਦੇ ਤੋਂ ਫਾਈਲ ਲਗਾਓਗੇ ਤਾਂ ਤੁਹਾਡਾ ਭਵਿੱਖ ਜ਼ਰੂਰ ਬਣੇਗਾ। ਬਟ ਜੇਕਰ ਜਿਹੜੇ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਝੋਲਾ ਛਾਪ ਏਜੰਟ ਨੇ ਜਿਹਨਾਂ ਨੂੰ ਨੌਲੇਜ ਤੱਕ ਨਹੀਂ ਹੈਗੀ ਉਹਨਾਂ ਨੂੰ ਆਪਣੀ ਫਾਈਲ ਦੇ ਦਿਓਗੇ, ਤੁਹਾਡਾ ਭਵਿੱਖ ਧੁੰਦਲਾ, ਤੁਹਾਡੇ ਪੈਸੇ ਦਾ ਨੁਕਸਾਨ ਹੈ, ਤੁਹਾਡਾ ਸਮਾਂ ਬਰਬਾਦ ਹੈਗਾ, ਤੁਹਾਡੇ ਮਾਂ ਬਾਪ ਦੀ ਕਮਾਈ ਜਿਹੜੀ ਹੈਗੀ ਆ ਉਹ ਮਿਹਨਤ ਨਾਲ ਕਮਾਏ ਹੋਏ ਪੈਸੇ ਮਿੱਟੀ ਦੇ ਵਿੱਚ ਮਿਲ ਜਾਣਗੇ, ਤੁਹਾਡਾ ਭਵਿੱਖ ਖਰਾਬ ਹੋਏਗਾ। ਸੋ ਇਸ ਲਈ ਇਹ ਜਿਹੜੀ ਹੈਗੀ ਆ ਸਰਕਾਰ ਨੇ ਵੀ ਇਹਦੇ 'ਤੇ ਕਾਫੀ ਅਵੇਅਰਨੈਸ ਜਿਹੜੀਆਂ ਉਹ ਸ਼ੁਰੂ ਕੀਤੀਆਂ ਹੈਗੀਆਂ। ਹਰ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਰਜਿਸਟਰਡ ਏਜੰਟ ਦੀ ਲਿਸਟ ਜਿਹੜੀ ਉਹ ਦੇਖ ਸਕਦੇ ਹੋ। ਔਰ ਕਦੀ ਵੀ ਏਜੰਟ ਦੇ ਆਫਿਸ ਦੇ ਵਿੱਚ ਯੂਨੀਵਰਸਿਟੀ ਔਰ ਕਾਲਜ ਦੇ ਨਾਂ 'ਤੇ ਫੀਸ ਕਦੀ ਨਾ ਦਿਓ, ਤੁਹਾਡੇ ਨਾਲ ਕਦੀ ਠੱਗੀ ਨਹੀਂ ਹੋਏਗੀ, ਠੀਕ ਹੈ। ਪਹਿਲਾਂ ਚੈੱਕ ਕਰੋ ਤੁਹਾਡੀ ਆਫਰ ਲੈਟਰ ਜਦੋਂ ਵੀ ਏਜੰਟ ਮੰਗਾ ਕੇ ਦਿੰਦਾ ਉਹ ਜੈਨੂਅਨ ਹੈ, ਕ੍ਰੋਸ ਚੈੱਕ ਕਰ ਲਓ ਯੂਨੀਵਰਸਿਟੀ ਕਾਲਜ ਨੂੰ ਮੇਲ ਕਰੋ ਕਿ ਤੁਸੀਂ ਇਹ ਆਫਰ ਲੈਟਰ ਇਸ਼ੂ ਕੀਤੀ ਇਹ ਜੈਨੂਅਨ ਹੈ, ਠੀਕ ਹੈ। ਜਦੋਂ ਯੂਨੀਵਰਸਿਟੀ ਕਾਲਜ ਤੁਹਾਨੂੰ ਵੈਰੀਫਾਈ ਕਰ ਦਿੰਦੀ ਕਿ ਤੁਹਾਡੀ ਆਫਰ ਲੈਟਰ ਜੈਨੂਅਨ ਹੈ, ਇਹਦਾ ਮਤਲਬ ਕਿ ਤੁਹਾਡੀ ਜ਼ਿੰਦਗੀ ਦਾ ਪਹਿਲੇ ਟਰੈਕ ਦਾ ਕੰਮ ਸਹੀ ਤਰੀਕੇ ਨਾਲ ਹੋ ਰਿਹਾ ਹੈਗਾ, ਠੀਕ ਹੈ। ਸੋ ਮਤਲਬ ਗੱਲ ਇਹ ਹੈ ਕਿ ਅਗਰ ਆਪਾਂ ਦੇਖਿਆ ਜਾਵੇ ਤਾਂ ਥੋੜ੍ਹੀ ਜਿਹੀ ਮਿਹਨਤ ਸਾਡੇ ਪਾਰਟ 'ਤੇ ਵੀ ਰਹੇਗੀ, ਸਿਰਫ ਪੈਸੇ ਦੇ ਕੇ ਅਸੀਂ ਉਸ ਮਿਹਨਤ ਤੋਂ ਭੱਜਣਾ ਨਹੀਂ ਚਾਹੀਦਾ ਹੈਗਾ, ਸਾਨੂੰ ਥੋੜ੍ਹਾ ਜਿਹਾ ਭਾਵੇਂ ਸੋਸ਼ਲ ਨੈਟਵਰਕਿੰਗ ਸਾਈਡ ਹੈ ਜਾਂ ਫਿਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜ਼ਿਲ੍ਹੇ ਦੇ ਕਮਿਸ਼ਨਰ ਆਫਿਸ ਤੋਂ ਸਾਨੂੰ ਪਤਾ ਲੱਗ ਜਾਏਗਾ, ਆਹ ਸਭ ਥੋੜ੍ਹੀ ਜਿਹੀ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਹੈਗਾ ਕਿਸੇ ਜਾਲਸਾਜ਼ੀ ਤੋਂ ਬਚਣਾ। ਵਰਕ ਪਰਮਿਟ ਕੀ ਹੁੰਦਾ ਹੈਗਾ, ਕਿਸ ਤਰ੍ਹਾਂ ਸਾਨੂੰ ਵਰਕ ਪਰਮਿਟ ਵਾਸਤੇ ਵੀਜ਼ਾ ਮਿਲਦਾ ਹੈਗਾ, ਜਾਂ ਫਿਰ ਵਰਕ ਪਰਮਿਟ ਥਰੂ ਜਾਣਾ ਕਿੰਨਾ ਸੇਫ ਹੈ? ਦੇਖੋ ਅੱਜ ਦੀ ਡੇਟ ਦੇ ਵਿੱਚ ਜੇ ਮੈਂ ਵਰਕ ਪਰਮਿਟ ਦੀ ਗੱਲ ਕਰਾਂ ਤਾਂ ਵਰਕ ਪਰਮਿਟ ਦੇ ਨਾਂ ਦੇ ਉੱਤੇ ਪੰਜਾਬ ਲੁੱਟਿਆ ਜਾ ਰਿਹਾ ਹੈਗਾ। ਹਰ ਰੋਜ਼ ਦੀਆਂ ਅਖਬਾਰਾਂ ਪੜ੍ਹ ਲਓ, ਉਹਦੇ 'ਤੇ ਬਹੁਤ ਵੱਡੀਆਂ ਵੱਡੀਆਂ ਐਡਾਂ ਆਉਂਦੀਆਂ ਹੈਗੀਆਂ ਕਿ ਵਰਕ ਪਰਮਿਟ ਲਓ, ਸਾਰੇ ਪੈਸੇ ਜਿਹੜੀ ਹੈਗੇ ਆ ਉਹ ਤੁਸੀਂ ਆਪਣੀ ਸੈਲਰੀ ਦੇ ਵਿੱਚ ਕਟਵਾਓ, ਕੋਈ ਵੀ ਪੈਸਾ ਐਡਵਾਂਸ ਨਹੀਂ ਦੇਣਾ। ਸੋ ਦੋਸਤੋ ਮੇਰੀ ਹੱਥ ਜੋੜ ਕੇ ਬੇਨਤੀ ਹੈਗੀ ਹੈ ਤੁਹਾਡੇ ਅੱਗੇ, ਵਰਕ ਪਰਮਿਟ ਦੇ ਨਾਂ 'ਤੇ ਤੁਸੀਂ ਲੁੱਟੇ ਨਾ ਜਾਓ। ਸੋ ਵਰਕ ਪਰਮਿਟ ਨਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ। ਜੇਕਰ ਦੋਸਤੋ ਵਰਕ ਪਰਮਿਟ ਕੋਈ ਵੀ ਦੇਸ਼ ਦੇ ਰਿਹਾ ਹੈਗਾ
ਸੋ ਇੱਥੇ ਜਿਹੜੇ ਪੰਜਾਬ ਦੇ ਵਿੱਚ ਆਇਲਸ ਕਰਕੇ ਬੱਚੇ ਵਿਦੇਸ਼ ਪੜ੍ਹਨ ਜਾ ਰਹੇ, ਇਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ ਹੈ, ਸਿੱਧੇ ਜੋਬ ਬੇਸ ਤੇ ਜਾ ਰਹੇ ਹੈਗੇ। ਸਿੰਘ ਸਾਹਿਬ ਮੈਂ ਤੁਹਾਨੂੰ ਰੋਕ ਰਿਹਾ ਹੈਗਾ, ਇੱਕ ਕਾਲਰ ਸਾਡੇ ਨਾਲ ਜੁੜਿਆ, ਗੱਲ ਕਰਦੇ ਹਾਂ। ਹੈਲੋ ਜੀ ਸਰੂਪ ਸਿੰਘ ਜੀ, ਆਪਣਾ ਸਵਾਲ ਪੁੱਛ ਸਕਦੇ ਹੋ? ਹਾਂਜੀ ਨਮਸਕਾਰ ਜੀ। ਹੈਲੋ ਜੀ ਸਰੂਪ ਸਿੰਘ ਜੀ, ਆਪਣਾ ਸਵਾਲ ਪੁੱਛੋ। ਹਾਂ ਨਮਸਕਾਰ ਸਰ। ਨਮਸਕਾਰ ਜਗਜੀਤ ਸਿੰਘ ਜੀ, ਨਮਸਕਾਰ। ਨਮਸਕਾਰ ਜੀ, ਨਮਸਕਾਰ ਜੀ। ਮੈਂ ਦੂਰਦਰਸ਼ਨ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਹਨੇ ਬਹੁਤ ਵਧੀਆ ਅਜੂਬਾ ਲੈ ਕੇ ਆਤਾ ਜੀ। ਬਹੁਤ ਸਾਰੇ ਲੇਬਰ ਜੋਬ ਚ ਬਾਹਰ ਜਾਣ ਵਾਲੇ ਭਰਾਈ ਆ, ਤਾਂ ਫਿਰ ਕੁਝ ਠੀਕ ਰਹਿੰਦੇ ਨੇ ਜੀ, ਉਹ ਆਖਰ ਏਜੰਟਾਂ ਦੀ ਮਾਰ ਥੱਲੇ ਆ ਜਾਂਦੇ ਨੇ। ਦੁਬਈ ਸਾਡੇ ਜਿੰਨੇ ਵੀ ਦੇਸ਼ ਨੇ, ਜਿਹੜੇ ਮੁਸਲਿਮ ਦੇਸ਼ ਨੇ, ਕਿੰਨੇ ਸਾਡੇ ਉਹ ਲੋਕ ਪਰੇਸ਼ਾਨ ਹੋ ਜਾਂਦੇ ਨੇ। ਮੈਂ ਜਗਜੀਤ ਸਿੰਘ ਜੀ ਪੁੱਛਣਾ ਚਾਹੁੰਦਾ, ਜਿਹੜੇ ਲੋਕ ਲੇਬਰ ਜੋਬ ਲਈ ਬਾਹਰ ਜਾਣਾ ਚਾਹੁੰਦੇ ਨੇ, ਵਿਦੇਸ਼ ਜੋਬ ਵੀਜ਼ੇ ਤੇ ਜਾਣਾ, ਜਿਹੜੀ ਕਿ ਲੇਬਰ ਵੀਜ਼ਾ ਹੈ, ਇਹ ਜ਼ਿਆਦਾਤਰ ਦੁਬਈ ਏਰੀਆ ਦੇ ਵਿੱਚ, ਕਤਰ ਏਰੀਆ ਦੇ ਵਿੱਚ ਜੋਬਸ ਜਿਹੜੀਆਂ ਨੇ ਇਹ ਪ੍ਰੋਵਾਈਡ ਹੋ ਰਹੀਆਂ। ਸੋ ਭਾਰਤ ਸਰਕਾਰ ਦਾ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਵਿਦੇਸ਼ ਦੇ ਵਿੱਚ ਜੋਬ ਲਈ, ਜਦੋਂ ਵੀ ਤੁਹਾਨੂੰ ਕੋਈ ਕੰਪਨੀ ਜੋਬ ਆਫਰ ਕਰਦੀ ਆ ਜਾਂ ਤੁਸੀਂ ਜਿਸ ਏਜੰਟ ਦੇ ਜ਼ਰੀਏ ਜਾ ਰਹੇ ਹੋ, ਉਹ ਕੰਪਨੀ ਜਿਹੜੀ ਹੈਗੀ ਆ ਉਸ ਕੰਪਨੀ ਨੂੰ ਵੈਰੀਫਾਈ ਜ਼ਰੂਰ ਕਰੋ। ਭਾਰਤ ਸਰਕਾਰ ਦੀ ਇੱਕ ਵੈਬਸਾਈਟ ਹੈਗੀ ਆ ਜਿਹੜੀ ਵਿਦੇਸ਼ ਜੋਬ ਨੂੰ ਲੈ ਕੇ, ਉਹਦੇ 'ਤੇ ਟੋਲ ਫਰੀ ਨੰਬਰ ਆ, ਹਾਲਾਂਕਿ ਐਗਜੈਕਟਲੀ ਮੈਨੂੰ ਯਾਦ ਨਹੀਂ ਹੈ ਕਿ ਉਹ ਟੋਲ ਫਰੀ ਨੰਬਰ ਕਿਹੜਾ ਹੈ, ਬਟ ਤੁਸੀਂ ਇੰਟਰਨੈਟ ਦੇ ਵਿੱਚ ਸਰਚ ਕਰ ਸਕਦੇ ਹੋ ਗੌਰਮੈਂਟ ਆਫ ਇੰਡੀਆ ਦੀ ਵੈਬਸਾਈਟ ਦੇ ਉੱਤੇ ਜਾ ਕੇ, ਉਹਦੇ ਵਿੱਚ ਵਿਦੇਸ਼ ਜੋਬ ਦਾ ਜਿਹੜਾ ਹੈਗਾ ਉਹਦੇ ਰਿਲੇਟਡ ਉਹਨਾਂ ਨੇ ਅਪਡੇਟ ਪਾਈਆਂ ਨੇ, ਜਿੰਨੀਆਂ ਵੀ ਇੰਟਰਨੈਸ਼ਨਲ ਰਜਿਸਟਰਡ ਕੰਪਨੀਆਂ ਨੇ ਉਹਨੂੰ ਤੁਸੀਂ ਵੈਰੀਫਾਈ ਕਰ ਸਕਦੇ ਹੋ ਕਿ ਜਿਹੜੀ ਇਹ ਕੰਪਨੀ ਤੁਹਾਨੂੰ ਜੋਬ ਦੇ ਰਹੀ ਹੈ ਜੈਨੂਅਨ ਆ ਜਾਂ ਨਹੀਂ ਜੈਨੂਅਨ। ਔਰ ਜਿਹੜੀ ਕੰਪਨੀ ਤੁਹਾਨੂੰ ਜੋਬ ਆਫਰ ਲੈਟਰ ਭੇਜਦੀ ਆ ਉਹਨੂੰ ਆਪਣੇ ਦੇਸ਼ ਦੀ ਸਰਕਾਰ ਤੋਂ ਵੈਰੀਫਾਈ ਕਰਵਾ ਲਓ, ਤਾਂ ਕਿ ਤੁਹਾਡੀ ਦੇਸ਼ ਆਪਣਾ ਜਿਹੜਾ ਭਾਰਤ ਆ ਇੱਥੋਂ ਦੀ ਸਰਕਾਰ ਉਸ ਚੀਜ਼ ਦੀ ਪੁਸ਼ਟੀ ਕਰਦੇ ਕਿ ਇਹ ਜੋਬ ਤੁਹਾਡੇ ਜੈਨੂਅਨ ਹੈ, ਕੰਪਨੀ ਜੈਨੂਅਨ ਆ, ਤੁਸੀਂ ਇੱਥੇ ਜਾਓਗੇ ਤਾਂ ਤੁਸੀਂ ਸੇਫ ਜੇ। ਹੁਣ ਬਹੁਤ ਸਾਰੇ ਕੇਸ ਜਿਹੜੇ ਇੱਦਾਂ ਦੇ ਵੀ ਦੇਖਣ, ਅਖਬਾਰਾਂ ਦੀਆਂ ਸੁਰਖੀਆਂ ਵੀ ਬਣਦੀਆਂ ਨੇ ਕਿ ਬਹੁਤ ਸਾਰੇ ਬੱਚੇ ਦੁਬਈ ਲੇਬਰ ਕਲਾਸ ਜੋਬ 'ਚ ਗਏ ਜੀ, ਕਤਰ ਦੇ ਵਿੱਚ ਗਏ, ਉੱਥੇ ਜਾ ਕੇ ਫਸ ਗਏ, ਉਹਨਾਂ ਨੂੰ ਕੈਦ ਕਰ ਲਿਆ, ਉਹਨਾਂ ਨੂੰ ਬੰਧਕ ਬਣਾ ਲਿਆ। ਸੋ ਇਹ ਸਾਰੀਆਂ ਇਹੀ ਚੀਜ਼ਾਂ ਦਾ ਕਾਰਨ ਹੁੰਦਾ ਹੈ ਕਿ ਅਸੀਂ ਏਜੰਟ ਦੇ ਉੱਤੇ ਟਰੱਸਟ ਕਰਕੇ ਅਸੀਂ ਚੱਲ ਜਾਂਦੇ ਹਾਂ, ਲਾਲਚ ਦੇ ਵਿੱਚ ਆ ਜਾਂਦੇ ਕਿ ਸਾਰੇ ਪੈਸੇ ਕੰਪਨੀ ਤਨਖਾਹ 'ਚੋਂ ਕੱਟੇਗੀ, ਫੂਡ ਫਰੀ ਆ, ਰੈਸ਼ ਫਰੀ ਆ। ਸੋ ਉੱਥੇ ਤੁਹਾਨੂੰ ਇੱਕ ਕਮਰੇ ਦੇ ਵਿੱਚ 20-20 ਜਣਿਆਂ ਨੂੰ ਲੰਬੇ ਪਾ ਦਿੱਤਾ ਜਾਂਦਾ ਹੈ, ਉੱਥੇ ਇੱਕੋ ਥਾਂ 'ਤੇ ਤੁਹਾਨੂੰ ਫੂਡ ਐਸੋ ਜਿਹਾ ਦੇ ਦਿੱਤਾ ਜਾਂਦਾ ਕਿ ਤੁਹਾਨੂੰ ਬਹੁਤ ਜਾ ਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਸੋ ਜਦੋਂ ਵੀ ਤੁਸੀਂ ਕਿਸੇ ਕੰਪਨੀ ਦੀ ਜੋਬ ਦਾ ਕੰਟਰੈਕਟ ਸਾਈਨ ਕਰਦੇ ਹੋ, ਜੇਕਰ ਤੁਸੀਂ ਐਜੂਕੇਟਡ ਨਹੀਂ ਹੈਗੇ ਤਾਂ ਤੁਸੀਂ ਕਿਸੇ ਚੰਗੇ ਆਪਣੇ ਰਿਸ਼ਤੇਦਾਰ ਜਿਹੜਾ ਐਜੂਕੇਟਡ ਆ ਜਾਂ ਕੋਈ ਇਹੋ ਜਿਹਾ ਕੰਸਰਨਡ ਬੰਦਾ ਤੁਸੀਂ ਚੁਣੋ ਜਿਹੜਾ ਤੁਹਾਨੂੰ ਚੰਗਾ ਗਾਈਡ ਕਰ ਸਕਦਾ ਹੋਵੇ ਕਿ ਕੀ ਇਹ ਕੰਪਨੀ ਤੁਹਾਡੇ ਫਾਇਦੇਮੰਦ ਆ ਜਾਂ ਨਹੀਂ। ਬਾਕੀ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ, ਤੁਸੀਂ ਵਿਦੇਸ਼ ਦੇ ਵਿੱਚ ਕੋਈ ਵੀ ਜੋਬ ਲਈ ਜਾ ਰਹੇ ਹੋ ਸਰਕਾਰ ਤੋਂ ਵੈਰੀਫਾਈ ਕਰਵਾ ਕੇ ਜਾਓ ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਇੱਕ ਸਹੀ ਰਾਸਤਾ ਜਾਂ ਇੱਕ ਸਹੀ ਤਰੀਕਾ ਜਿਹੜਾ ਉਹ ਸਾਡੇ ਨਾਗਰਿਕਾਂ ਵਾਸਤੇ ਬਣਿਆ ਰਹੇ ਜੀ। ਅਗਰ ਆਪਾਂ ਯੂਨੀਵਰਸਿਟੀ ਅਤੇ ਕੋਰਸ ਚੂਜ਼ ਕਰਨਾ, ਕੀ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਅਸੀਂ ਅਕਸਰ ਇੱਥੇ ਜਦੋਂ ਯੂਨੀਵਰਸਿਟੀ ਜਾਂ ਕੋਰਸ ਚੂਜ਼ ਕਰਦੇ ਹਾਂ ਅਸੀਂ ਇਹ ਚੀਜ਼ ਜ਼ਿਆਦਾ ਦੇਖਦੇ ਹਾਂ ਕਿ ਕੀ ਚੱਲ ਰਹੀ ਹੈ ਜ਼ਿਆਦਾ, ਹੈ ਨਾ, ਕੀ ਇਸ ਚੀਜ਼ 'ਤੇ ਜ਼ਿਆਦਾ ਮੁੱਦਾ ਧਿਆਨ ਹੋਣਾ ਚਾਹੀਦਾ ਜਾਂ ਫਿਰ ਇਸ ਗੱਲ 'ਤੇ ਰੱਖਣਾ ਚਾਹੀਦਾ ਕਿ ਕਿਸ ਚੀਜ਼ ਦੀ ਜ਼ਰੂਰਤ ਹੈਗੀ ਆ ਉੱਥੇ ਜਾਂ ਫਿਰ ਕਿਸ ਤਰ੍ਹਾਂ ਆਪਾਂ ਆਪਣਾ ਕੋਰਸ ਜਾਂ ਯੂਨੀਵਰਸਿਟੀ ਤੈਅ ਕਰ ਚੁਣਨੀ ਚਾਹੀਦੀ ਹੈਗੀ। ਹਾਂਜੀ, ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈਗਾ ਬੱਚਿਆਂ ਦੀ ਲਾਈਫ ਦੇ ਨਾਲ ਜੁੜਿਆ। ਅੱਜ ਦੇਖੋ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਸਿਰਫ ਇੱਕ ਹੀ ਚੀਜ਼ ਦਾ ਕਰੇਜ਼ ਹੈ ਕਿ ਮੈਂ ਕੈਨੇਡਾ ਜਾਣਾ, ਮੈਂ ਆਸਟ੍ਰੇਲੀਆ ਜਾਣਾ। ਬੱਚਿਆਂ ਨੂੰ ਇੱਥੋਂ ਤੱਕ ਪਤਾ ਤੱਕ ਨਹੀਂ ਹੈਗਾ ਕਿ ਮੈਂ ਕਿਹੜਾ ਕੋਰਸ ਲੈ ਕੇ ਜਾਵਾਂ ਜਿਹਦੇ ਨਾਲ ਮੇਰੀ ਲਾਈਫ ਉੱਥੇ ਜਾ ਕੇ ਸੈਟਲ ਹੋ ਸਕਦੀ ਆ। ਸੋ ਮੈਂ ਕਿਹੜਾ ਪ੍ਰੋਗਰਾਮ ਜਾ ਕੇ ਉੱਥੇ ਚੂਜ਼ ਕਰਾਂ ਜਿਹਦੇ ਨਾਲ ਮੈਨੂੰ PR ਮਿਲ ਜਾਏਗੀ, ਜਿਹਦੇ ਨਾਲ ਮੇਰੀਆਂ ਜੋਬ ਅਪਰਚੁਨਿਟੀਜ਼ ਬਹੁਤ ਵਧੀਆ ਮਿਲਣਗੀਆਂ। ਸੋ ਇਹਦੇ 'ਤੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਵਿਦਿਆਰਥੀਆਂ ਨੇ ਪਲੱਸ ਟੂ ਕਮਰਸ ਬੈਕਗਰਾਊਂਡ ਦੇ ਵਿੱਚ ਕੀਤੀ ਹੈਗੀ ਆ ਉਹਨਾਂ ਨੂੰ ਬਿਜ਼ਨਸ ਔਰ ਅਕਾਊਂਟਿੰਗ ਦਾ ਕੋਰਸ ਲੈ ਕੇ ਜਾਣਾ ਚਾਹੀਦਾ। ਸੋ ਜਿਹੜੇ ਵਿਦਿਆਰਥੀਆਂ ਨੇ ਪਲੱਸ ਟੂ ਮੈਡੀਕਲ ਦੇ ਵਿੱਚ ਕੀਤੀ ਹੈਗੀ ਆ, ਸੋ ਉਹਨਾਂ ਨੂੰ ਨਰਸਿੰਗ, ਹੈਲਥ ਕੇਅਰ,
ਔਰ ਮੈਡੀਕਲ ਲਾਈਨ ਦੇ ਨਾਲ ਜੁੜੇ ਪ੍ਰੋਗਰਾਮ ਲੈ ਕੇ ਜਾਣਾ ਚਾਹੀਦਾ। ਸੋ ਜਿਹੜੇ ਵਿਦਿਆਰਥੀਆਂ ਨੇ ਨੋਨ ਮੈਡੀਕਲ ਨਾਲ ਪਲੱਸ ਟੂ ਕੀਤੀ ਆ ਉਹਨਾਂ ਨੂੰ ਇੰਜੀਨੀਅਰਿੰਗ ਕੰਪਿਊਟਰ ਔਰ ਟੈਕਨੀਕਲ ਕੋਰਸ ਲੈ ਕੇ ਜਾਣਾ ਚਾਹੀਦਾ। ਸੋ ਜਦੋਂ ਤੁਸੀਂ ਆਪਣੇ ਫੀਲਡ ਤੋਂ ਹਟ ਕੇ ਕੋਰਸ ਲੈ ਕੇ ਜਾਓਗੇ, ਇੱਕ ਤਾਂ ਤੁਹਾਨੂੰ ਰਿਫਿਊਜ਼ਲ ਦਾ ਸਾਹਮਣਾ ਕਰਨਾ ਪਏਗਾ, ਔਰ ਜੇ ਬਾਈ ਚਾਂਸ ਤੁਹਾਡਾ ਵੀਜ਼ਾ ਆ ਵੀ ਜਾਏਗਾ, ਸੋ ਤੁਹਾਨੂੰ ਇਨ ਫਿਊਚਰ ਜੋਬ ਲੈਣ ਦੇ ਵਿੱਚ ਉੱਥੇ ਸੈਟਲਮੈਂਟ ਹੋਣ ਦੇ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਸੋ ਜਦੋਂ ਵੀ ਤੁਸੀਂ ਕਿਸੇ ਦੇਸ਼ ਦੇ ਵਿੱਚ ਜਾਣਾ ਹੈ, ਆਪਣੇ ਕੋਰਸ ਦੀ ਸਿਲੈਕਸ਼ਨ ਕਰਨੀ ਹੈ, ਇੰਟਰਨੈਟ ਦੇ ਵਿੱਚ ਸਰਚ ਮਾਰੋ ਕਿ ਜਿਸ ਦੇਸ਼ ਦੇ ਵਿੱਚ ਜਾ ਰਹੇ ਹੋ ਉੱਥੇ ਕਿਹੜੀਆਂ ਚੀਜ਼ਾਂ ਸ਼ਾਰਟ ਲਿਸਟਡ ਹੈ, ਕਿਹੜੀਆਂ ਚੀਜ਼ਾਂ ਦੀ ਜ਼ਿਆਦਾ ਰਿਕੁਆਇਰਮੈਂਟ ਆ, ਸੋ ਉਹੋ ਜਿਹੇ ਪ੍ਰੋਗਰਾਮ ਲੈ ਕੇ ਜਾਓ। ਸੋ ਅੱਜ ਮੈਡੀਕਲ ਖਿੱਤੇ ਦੇ ਵਿੱਚ ਜਿਹੜੇ ਲੋਕ ਕੈਨੇਡਾ ਆਸਟ੍ਰੇਲੀਆ ਜਾਣਾ ਚਾਹੁੰਦੇ ਉੱਥੇ ਸਾਈਕੋਲੋਜੀ ਦੀ ਬਹੁਤ ਜ਼ਿਆਦਾ ਡਿਮਾਂਡ ਆ। ਸੋ ਕਿਉਂਕਿ ਲੋਕਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਸਟ੍ਰੈਸ ਆ ਚੁੱਕਿਆ, ਕਾਉਂਸਲਿੰਗ ਜਿਹੜੀ ਡਿਮਾਂਡ ਆ ਉਹ ਬਹੁਤ ਜ਼ਿਆਦਾ, ਸੋ ਮੈਡੀਕਲ ਪ੍ਰੋਗਰਾਮ ਵਾਲੇ ਬੱਚਿਆਂ ਨੂੰ ਜੋ ਸਾਈਕੋਲੋਜੀ ਦੇ ਪ੍ਰੋਗਰਾਮ ਲੈ ਕੇ ਜਾਣਾ ਚਾਹੀਦਾ ਜਿਹਦੇ 'ਚ ਈਜ਼ੀਲੀ ਸੈਟਲਮੈਂਟ ਹੈ ਔਰ ਚੰਗੀ ਅਰਨਿੰਗ ਦੇ ਸਕੋਪ ਹੈ। ਮਤਲਬ ਪਹਿਲਾਂ ਇੱਕ ਵਾਰੀ ਸਾਨੂੰ ਤੈਅ ਜ਼ਰੂਰ ਕਰਨਾ ਚਾਹੀਦਾ ਕਿ ਕਿਹੜਾ ਪ੍ਰੋਗਰਾਮ ਸਹੀ ਰਹੇਗਾ। ਅਤੇ ਸਿੰਘ ਸਾਹਿਬ, ਬਾਹਰ ਜਾਣਾ ਹੀ ਇੱਕ ਕੜੀ ਨਹੀਂ ਹੈਗੀ, ਬਾਹਰ ਜਾਣ ਤੋਂ ਬਾਅਦ ਉੱਥੇ ਰਹਿਣਾ ਵੀ ਇੱਕ ਬਹੁਤ ਵੱਡੀ ਕੜੀ ਦਾ ਹਿੱਸਾ ਬਣ ਜਾਂਦਾ ਹੈਗਾ। ਅਤੇ ਅਕਸਰ ਕਈ ਵਾਰੀ ਦੇਖਦੇ ਹੈਗੇ ਕਿ ਬਾਹਰ ਜਾ ਕੇ ਸਾਡੇ ਬਹੁਤ ਸਾਰੇ ਯੁਵਾ ਹੈਗਾ ਜਿਹੜੀ ਬਹੁਤ ਸਾਰੀ ਮੁਸ਼ਕਿਲਾਂ ਦੇਖਣੀਆਂ ਪੈ ਜਾਂਦੀਆਂ ਹੈਗੀਆਂ। ਜਿੱਦਾਂ ਆਪਾਂ ਹੁਣ ਆਪਾਂ ਰੀਸੈਂਟਲੀ ਵੀ ਸੁਣਿਆ ਸੀਗਾ ਕਿ ਕੁਛ ਇੱਕ ਸਾਡੇ ਯੁਵਾ ਉੱਥੇ ਇੱਕ ਦੁਰਘਟਨਾ ਦਾ ਸ਼ਿਕਾਰ ਹੋ ਗਏ। ਕਿਹੜਾ ਆਪਾਂ ਸੰਦੇਸ਼ ਦੇਣਾ ਚਾਹਾਂਗੇ ਆਪਣੇ ਯੁਵਾਵਾਂ ਨੂੰ ਜਿਹ ਨਾਲ ਉਹ ਬਾਹਰ ਜਾ ਕੇ ਅਤੇ ਉਸ ਤੋਂ ਬਾਅਦ ਵਾਲੀ ਜ਼ਿੰਦਗੀ ਨੂੰ ਇੱਕ ਬਿਹਤਰ ਤਰੀਕੇ ਨਾਲ ਬਣਾ ਸਕਦੇ? ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਕਿ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਜਾ ਰਹੇ ਹੋ ਉਹਦੇ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰੋ। ਕਦੀ ਵੀ ਸ਼ਰਾਬ ਪੀ ਕੇ ਗੱਡੀ ਡਰਾਈਵ ਨਾ ਕਰੋ। ਰੀਸੈਂਟਲੀ ਜਿਹੜਾ ਇੰਸੀਡੈਂਟ ਹੋਇਆ ਜਿਹਦੇ ਵਿੱਚ ਪੰਜਾਬ ਦੇ ਜਿਹੜੇ ਦੋ ਨੌਜਵਾਨ ਔਰ ਇੱਕ ਲੜਕੀ ਦੀ ਡੈਥ ਹੋਈ, ਇਹ ਓਵਰ ਸਪੀਡਿੰਗ 200 ਤੋਂ ਵੀ ਵੱਧ ਦੀ ਸਪੀਡਿੰਗ ਦੇ ਉੱਤੇ ਜਾ ਰਹੇ ਸੀ। ਸੋ ਕਦੀ ਵੀ ਸਾਨੂੰ ਹੁੱਲੜਬਾਜ਼ੀ ਦੇ ਵਿੱਚ ਨਹੀਂ ਪੈਣਾ ਚਾਹੀਦਾ। ਤੁਹਾਡੀ ਜ਼ਿੰਦਗੀ ਦੋਸਤੋ ਬਹੁਤ ਕੀਮਤੀ ਹੈਗੀ ਆ, ਸੋ ਇਸ ਲਈ ਆਪਣਾ ਜਿਹੜਾ ਹੈਗਾ ਦੇਸ਼, ਜਿਹੜੇ ਵੀ ਦੇਸ਼ ਜਾਣਾ ਉਹਦੇ ਲਾਅ ਨੂੰ ਫੋਲੋ ਕਰੋ, ਤਾਂ ਹੀ ਤੁਹਾਡਾ ਉੱਥੇ ਚੰਗਾ ਫਿਊਚਰ ਬਣ ਸਕਦਾ। ਜੀ ਸਿੰਘ ਸਾਹਿਬ, ਸੋ ਅਗਰ ਤੁਸੀਂ ਕਿਸੇ ਬਾਹਰ ਜਾਣ ਦਾ ਕੋਈ ਵੀ ਇਰਾਦਾ ਬਣਾ ਰਹੇ ਹੋ ਤਾਂ ਥੋੜ੍ਹੀ ਜਿਹੀ ਮੁੱਦੀ ਵਾਲੀ ਗੱਲਾਂ ਜਿੱਦਾਂ ਸਿੰਘ ਸਾਹਿਬ ਨੇ ਦੱਸੀ ਉਹਨਾਂ ਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿੰਘ ਸਾਹਿਬ, ਦਰਸ਼ਕਾਂ ਨੂੰ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਜੀ, ਧੰਨਵਾਦ।